ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰਤਾਪ ਸਿੰਘ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਸਿਖਰ ਸੰਵਾਦ। ਕੋਰੋਨਾ ਵਾਇਰਸ ਨੇ ਪੂਰੀ ਦੁਨੀਆ ਨੂੰ ਆਪਣੇ ਲਪੇਟ ਵਿੱਚ ਲਿਆ ਹੋਇਆ, ਨਾ ਸਿਰਫ ਲੋਕਾਂ ਨੂੰ ਜਨ ਜੀਵਨ ਨੂੰ, ਬਜਾਏ ਕਿ ਆਲੇ ਦੁਆਲੇ ਜਿਹੜੀਆਂ ਹੋਰ ਖਬਰਾਂ ਵੀ ਵਾਪਰ ਰਹੀਆਂ ਨੇ, ਵੱਡੀਆਂ ਅਣਹੋਣੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਨੂੰ ਵੀ ਉਹਨੇ ਆਪਣੇ ਲਪੇਟ 'ਚ ਲੈ ਲਿਆ ਅਤੇ ਉਹਨਾਂ ਬਾਰੇ ਕੋਈ ਬਹੁਤੀ ਗੱਲਬਾਤ ਜਿਹੜੀ ਨਹੀਂ ਹੋ ਰਹੀ। ਅੱਜ ਅਸੀਂ ਇਹੀ ਕਰਨ ਜਾ ਰਹੇ ਹਾਂ। ਅੱਜ ਅਸੀਂ ਗੱਲ ਕਰਾਂਗੇ ਅਫਗਾਨਿਸਤਾਨ ਦੇ ਵਿੱਚ ਜਿਹੜਾ ਸਿੱਖਾਂ 'ਤੇ ਹਮਲਾ ਹੋਇਆ, ਅਤੇ ਖਾਸ ਤੌਰ 'ਤੇ ਜਿਹੜੀ ਗੱਲ ਕੇਂਦਰਿਤ ਰਹੇਗੀ ਵੀ ਅਫਗਾਨਿਸਤਾਨ ਦੇ ਵਿੱਚ ਸਿੱਖਾਂ ਦਾ ਕੀ ਭਵਿੱਖ ਹੋਏਗਾ, ਇਸ ਬਾਰੇ ਆਪਾਂ ਗੱਲਬਾਤ ਕਰਾਂਗੇ। ਅਤੇ ਅਫਗਾਨਿਸਤਾਨ ਦੇ ਉੱਤੇ ਜੇ ਦੇਖੀਏ, ਜਿਹੜਾ ਬੁੱਧਵਾਰ ਨੂੰ ਹਮਲਾ ਹੋਇਆ ਹੈਗਾ 25 ਮਾਰਚ ਨੂੰ, ਇਸ ਤੋਂ ਪਹਿਲਾਂ ਵੀ ਵੱਡੇ ਹਮਲੇ ਸਿੱਖਾਂ ਦੇ ਉੱਤੇ ਹੁੰਦੇ ਰਹੇ ਨੇ। ਖਾਸ ਤੌਰ 'ਤੇ ਜਦੋਂ 1990 ਦੇ ਵਿੱਚ ਇੱਕ ਸਿਵਲ ਵਾਰ ਚੱਲੀ ਸੀ ਅਫਗਾਨਿਸਤਾਨ ਦੇ ਵਿੱਚ, ਉਦੋਂ ਇਹ ਹਾਲ ਸੀਗਾ ਕਿ ਸਿੱਖਾਂ ਨੂੰ ਉਹਨਾਂ ਦੇ ਗੁਰਦੁਆਰਿਆਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਸੀ। ਕਾਬੁਲ ਦੇ ਵਿੱਚ ਹੀ ਤਕਰੀਬਨ 7 ਗੁਰਦੁਆਰੇ ਉਹ ਨਸ਼ਟ ਕਰ ਦਿੱਤੇ ਗਏ ਸੀਗੇ। ਇਸ ਤੋਂ ਇਲਾਵਾ ਉੱਥੇ ਸਿੱਖਾਂ ਦੀ ਆਬਾਦੀ ਜਿਹੜੀ 1990 ਤੱਕ 5 ਲੱਖ ਦੇ ਕਰੀਬ ਦੱਸੀ ਜਾਂਦੀ ਸੀ, ਉਹ ਹੁਣ ਘੱਟ ਕੇ ਸਿਰਫ ਹਜ਼ਾਰਾਂ ਤੱਕ ਸੀਮਤ ਰਹਿ ਗਈ ਹੈ। ਇਹੀ ਨਹੀਂ, ਇਸ ਤੋਂ ਬਾਅਦ 2018 ਦੇ ਵਿੱਚ ਵੀ ਸਿੱਖਾਂ ਨੂੰ ਇੱਕ ਹਮਲੇ ਦਾ ਸ਼ਿਕਾਰ ਹੋਣਾ ਪਿਆ, ਜਿਸ ਦੇ ਵਿੱਚ ਤਕਰੀਬਨ 18 ਸਿੱਖ ਪਰਿਵਾਰ ਅਤੇ ਨਾਲ ਹੀ ਹਿੰਦੂ ਵੀਰ ਵੀ ਉਹਦੇ ਵਿੱਚ ਸ਼ਹਾਦਤ ਪਾ ਗਏ। ਇਸ ਤੋਂ ਇਲਾਵਾ ਜੇ ਆਪਾਂ ਹਮਲਿਆਂ ਨੂੰ ਛੱਡ ਦੇਈਏ ਤਾਂ ਕਈ ਅਜਿਹੀਆਂ ਰੋਜ਼ਮਰਨਾ ਦੀਆਂ ਗੱਲਾਂ ਨੇ ਜਿਹਦੇ ਵਿੱਚ ਉਹਨਾਂ ਨੂੰ ਵੱਧ ਦਿੱਕਤਾਂ ਪੇਸ਼ ਆਉਂਦੀਆਂ ਨੇ। ਅਤੇ ਜੇ ਆਪਾਂ ਗੱਲ ਕਰੀਏ ਵੀ ਉਹਨਾਂ ਨੂੰ ਆਪਣੇ ਦਾਹ ਸੰਸਕਾਰ ਦੀ ਵੀ, ਜਿਹੜੇ ਉਹਨਾਂ ਦੇ ਲੋਕ ਮਰ ਜਾਂਦੇ ਨੇ, ਮੌਤ ਹੋ ਜਾਂਦੀ ਹੈ, ਉਹਨਾਂ ਦੇ ਦਾਹ ਸੰਸਕਾਰ ਦੀ ਵੀ ਉਹਨਾਂ ਨੂੰ ਵੱਡੀ ਦਿੱਕਤ ਪੇਸ਼ ਆਉਂਦੀ ਹੈ। ਉਹਨਾਂ ਨੂੰ ਉੱਥੇ ਇਜਾਜ਼ਤ ਨਹੀਂ ਮਿਲਦੀ, ਨਾਲ ਪੁਲਿਸ ਨੂੰ ਲੈ ਕੇ ਜਾਣ 'ਤੇ ਹੀ ਉਹਨਾਂ ਨੂੰ ਦਾਹ ਸੰਸਕਾਰ ਕਰਨਾ ਪੈਂਦਾ। ਉੱਥੇ ਦੇ ਲੋਕ ਇਸ ਦਾਹ ਸੰਸਕਾਰ ਜਿਹੜਾ ਸਿੱਖ ਪਰੰਪਰਾ ਦੇ ਅਨੁਸਾਰ ਹੁੰਦਾ, ਉਸ ਦੇ ਉਹ ਖਿਲਾਫ਼ ਨੇ, ਬਜਾਏ ਕਿ ਜਿੱਥੇ ਉਹਨਾਂ ਦੇ ਦਾਹ ਸੰਸਕਾਰ ਹੁੰਦੇ ਸੀਗੇ ਉਹ ਜ਼ਮੀਨਾਂ ਵੀ ਉਹਨਾਂ ਤੋਂ ਵਾਪਸ ਲੈ ਲਈਆਂ ਗਈਆਂ ਜਾਂ ਉਹਨਾਂ 'ਤੇ ਕਬਜ਼ਾ ਕਰ ਲਿਆ ਗਿਆ। ਇਸ ਕਰਕੇ ਸਿੱਖਾਂ ਨੂੰ ਉੱਥੇ ਦਾਹ ਸੰਸਕਾਰ ਕਰਨ ਲਈ ਵੀ ਪੁਲਿਸ ਨੂੰ ਫੋਨ ਕਰਨਾ ਪੈਂਦਾ ਅਤੇ ਪੁਲਿਸ ਦੀ ਪ੍ਰੋਟੈਕਸ਼ਨ ਲੈਣੀ ਪੈਂਦੀ ਹੈ। ਇਹ ਨਹੀਂ ਵੀ, ਇਸ ਤੋਂ ਇਲਾਵਾ ਇਹ ਵੀ ਹੈ ਵੀ ਉਹਨਾਂ ਨੂੰ ਕਈ ਸਾਲ ਜਿਹੜੇ ਦਾਹ ਸੰਸਕਾਰ ਪਾਕਿਸਤਾਨ ਦੇ ਵਿੱਚ ਜਾ ਕੇ ਆਪਣੇ ਬੰਦਿਆਂ ਦੇ ਕਰਨੇ ਪਏ। ਇਹ ਹਾਲਾਤ ਉੱਥੇ ਲਗਭਗ 90 ਤੋਂ ਬਾਅਦ ਬਣਨੇ ਜਿਹੜੇ ਸ਼ੁਰੂ ਹੋ ਗਏ ਸੀ, ਅਤੇ ਹੁਣ ਉੱਥੇ ਇਸ ਹਮਲੇ ਤੋਂ ਬਾਅਦ ਇਹ ਗੱਲ ਕਹੀ ਜਾ ਰਹੀ ਹੈ ਵੀ ਇਹ ਹਮਲੇ ਤੋਂ ਬਾਅਦ ਸਿੱਖਾਂ ਦੀ ਉੱਥੇ ਭਵਿੱਖ 'ਤੇ ਵੱਡਾ ਸਵਾਲੀਆ ਨਿਸ਼ਾਨ ਲੱਗ ਗਿਆ। ਇਸ ਬਾਰੇ ਅਸੀਂ ਮਾਹਰਾਂ ਨਾਲ ਵੀ ਗੱਲ ਕਰਾਂਗੇ ਜਿਹੜੇ ਖਾਸ ਤੌਰ 'ਤੇ ਇਸ ਨਾਲ ਜੁੜੇ ਹੋਏ ਨੇ। ਪਰ ਇਸ ਤੋਂ ਪਹਿਲਾਂ ਅਸੀਂ ਦੇਖ ਲਈਏ ਵੀ ਇਹ ਜਿਹੜਾ ਸੁਸਾਈਡ ਅਟੈਕ ਹੋਇਆ ਹੈਗਾ ਗੁਰਦੁਆਰੇ 'ਤੇ, ਸ਼ੋਰ ਬਾਜ਼ਾਰ ਦੇ ਵਿੱਚ ਇਹ ਗੁਰਦੁਆਰਾ ਹੈਗਾ ਜਿਹਦੇ ਵਿੱਚ ਹੁਣ ਤੱਕ 25 ਬੰਦਿਆਂ ਦੀ ਮੌਤ ਹੋ ਚੁੱਕੀ ਹੈ, ਜਿਹਦੇ ਵਿੱਚ ਬੀਬੀਆਂ ਵੀ ਸ਼ਾਮਲ ਨੇ ਅਤੇ ਬੱਚੇ ਵੀ ਸ਼ਾਮਲ ਨੇ। ਇਹਦੇ ਵਿੱਚ 3 ਬੰਦੇ ਜਿਹੜੇ ਦਹਿਸ਼ਤਗਰਦ ਸੀਗੇ, ਉਹਨਾਂ ਨੂੰ ਵੀ ਬਾਕੀ ਜਿਹੜੀ ਉੱਥੇ ਅਫਗਾਨ ਫੋਰਸਿਸ ਸੀ ਉਹਨਾਂ ਨੇ ਉਹਨਾਂ ਨੂੰ ਮਾਰ ਮੁਕਾਇਆ। ਇਹਦੇ ਬਾਰੇ ਗੱਲ ਅਸੀਂ ਕਰਾਂਗੇ ਜਿਹੜੇ ਹਿਊਮਨ ਰਾਈਟਸ ਐਕਟੀਵਿਸਟ ਨੇ, ਪ੍ਰੋਫੈਸਰ ਜਗਮੋਹਨ ਸਿੰਘ ਜੀ, ਜੋ ਕਿ ਸੋਸ਼ਲ ਐਕਟੀਵਿਸਟ ਵੀ ਨੇ ਅਤੇ ਨਾਲ ਦੀ ਨਾਲ ਉਹ ਵਰਡ ਸਿੱਖ ਨਿਊਜ਼ ਦੇ ਸੰਪਾਦਕ ਵੀ ਨੇ। ਉਹ ਇਸ ਸਾਰੀ ਗੱਲਬਾਤ ਦੇ ਨਾਲ, ਇਸ ਘਟਨਾ ਦੇ ਨਾਲ ਉਹਨਾਂ ਨਾਲ ਜੁੜੇ ਹੋਏ ਨੇ ਅਤੇ ਹੁਣ ਵੀ ਉਹ ਲਗਾਤਾਰ ਰਾਬਤੇ 'ਚ ਨੇ, ਅਤੇ ਉਹਨਾਂ ਨਾਲ ਗੱਲ ਕਰਾਂਗੇ ਅਤੇ ਜਾਣਾਂਗੇ ਵੀ ਉੱਥੇ ਅਫਗਾਨਿਸਤਾਨ ਦੇ ਸਿੱਖਾਂ ਦੀ ਕੀ ਸਥਿਤੀ ਹੈ ਅਤੇ ਆਉਣ ਵਾਲਾ ਸਮਾਂ ਉਹਨਾਂ ਲਈ ਕਿਵੇਂ ਦਾ ਹੋਏਗਾ। ਜਗਮੋਹਨ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜਗਮੋਹਨ ਸਿੰਘ ਜੀ, ਮੈਂ ਤੁਹਾਡੀ ਸਭ ਤੋਂ ਪਹਿਲਾਂ ਇਸ ਬਾਰੇ ਰਾਏ ਜਾਣਨਾ ਚਾਹੁੰਦਾ, ਤੁਹਾਡੀ ਕੀ ਪ੍ਰਤੀਕਿਰਿਆ ਜਿਹੜਾ ਅਫਗਾਨਿਸਤਾਨ ਦੇ ਵਿੱਚ ਸਿੱਖਾਂ ਉੱਤੇ ਹਮਲਾ ਹੋਇਆ? ਜਿਹੜਾ ਸਿੱਖਾਂ ਉੱਤੇ ਅਫਗਾਨਿਸਤਾਨ ਵਿੱਚ ਕਾਬੁਲ ਦੇ ਵਿੱਚ ਗੁਰਦੁਆਰਾ ਸੱਤਵੀਂ ਪਾਤਸ਼ਾਹੀ 'ਤੇ ਹਮਲਾ ਹੋਇਆ, ਇਹ ਬਹੁਤ ਮਾੜਾ ਹੋਇਆ ਜੀ। ਔਰ ਸਮੁੱਚੇ ਸਿੱਖ ਜਗਤ ਦੀਆਂ ਹਮਦਰਦੀਆਂ ਉੱਥੇ ਸੋਗਮਈ ਪਰਿਵਾਰਾਂ ਦੇ ਨਾਲ ਨੇ, ਔਰ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜੇ ਬਾਕੀ ਪਰਿਵਾਰ ਨੇ ਉਹਨਾਂ ਲਈ, ਸਾਰਿਆਂ ਲਈ ਅਰਦਾਸ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਅਤੇ ਕੌਮ ਨੂੰ ਵੀ ਬਲ ਬਖਸ਼ੇ ਕਿ ਅਸੀਂ ਇਸ ਵੱਡੇ ਦੁਖਾਂਤ ਨੂੰ ਚੱਲ ਸਕੀਏ ਅਤੇ ਭਾਣਾ ਮੰਨ ਸਕੀਏ ਜੀ। ਇਹਦੇ ਵਿੱਚ ਦੇਖਣ 'ਚ ਜਿਹੜੀ ਵੱਡੀ ਗੱਲ ਆਉਂਦੀ ਹੈ ਵੀ 1990 ਦੇ ਵਿੱਚ 5 ਲੱਖ ਦੇ ਕਰੀਬ ਸਿੱਖ ਪਰਿਵਾਰ ਅਫਗਾਨਿਸਤਾਨ ਵਿੱਚ ਰਹਿੰਦੇ ਸੀਗੇ, ਕਾਬੁਲ ਦਾ ਇਲਾਕਾ ਹੋ ਗਿਆ ਜਾਂ ਉਸ ਤੋਂ ਇਲਾਵਾ ਹੋਰ ਜਿਹੜੇ ਇਲਾਕੇ ਹੈਗੇ ਨੇ, ਸੁਲਤਾਨਪੁਰ ਦਾ ਇਲਾਕਾ ਹੈਗਾ, ਤਾਂ ਹੁਣ ਉੱਥੇ ਗਿਣਤੀ ਹੈ ਜਿਹੜੀ ਹਜ਼ਾਰਾਂ 'ਚ ਸਿਮਟ ਗਈ ਹੈ। ਤੁਹਾਨੂੰ ਲੱਗਦਾ ਵੀ ਇਸ ਹਮਲੇ ਤੋਂ ਬਾਅਦ ਹੋਰ ਉੱਥੇ ਗਿਣਤੀ ਜਿਹੜੀ ਸਿੱਖਾਂ ਦੀ ਘੱਟ ਜਾਏਗੀ?
ਇਸ ਵੇਲੇ ਗਿਣਤੀ ਹਜ਼ਾਰਾਂ ਵਿੱਚ ਵੀ ਨਹੀਂ ਹੈਗੀ। ਜੋ ਮੇਰਾ ਇਲਮ ਹੈਗਾ, ਜਿੰਨੀ ਮੈਂ ਵਾਰਤਾ ਕੀਤੀ ਹੈ ਉੱਥੇ ਦੇ ਸਿੱਖਾਂ ਦੇ ਨਾਲ ਇਸ ਹਮਲੇ ਤੋਂ ਬਾਅਦ, ਇਸ ਵੇਲੇ ਗਿਣਤੀ 350 ਔਰ 400 ਦੇ ਵਿੱਚ ਵਿੱਚ ਹੈ। ਇਹ ਸਿਰਫ ਕਾਬੁਲ ਦੀ ਹੈ ਜਾਂ ਸਾਰੇ ਅਫਗਾਨਿਸਤਾਨ ਦੀ? ਸਾਰੇ ਅਫਗਾਨਿਸਤਾਨ। ਅੱਛਾ ਜੀ। ਕਿਉਂਕਿ ਸਾਰੇ ਅਫਗਾਨਿਸਤਾਨ ਵਿੱਚ ਜਲਾਲਾਬਾਦ ਤੋਂ ਔਰ ਗਜ਼ਨੀ ਵਿੱਚ ਵੀ ਜਿਹੜੇ ਸਿੱਖ ਰਹਿੰਦੇ ਸਨ ਉਹ ਸਾਰੇ ਉੱਠ ਕੇ ਤੇ ਕਾਬੁਲ ਆ ਗਏ। ਤੇ ਪਰ ਮੰਨ ਲਿਆ ਜਾਵੇ ਕਿ ਜੇ ਗਿਣਤੀ ਮਿਣਤੀ ਕਰਨ ਵਿੱਚ ਕੋਈ ਗੁੰਜਾਇਸ਼ ਰਹਿ ਵੀ ਜਾਂਦੀ ਹੈ ਤੇ ਉਹ ਹੋਰ 2-3 ਸੈਂਕੜੇ ਵੱਧ ਜਾਏਗੀ। ਬਹੁਤ ਸਾਰੇ ਸਿੱਖ ਜਿਹੜੇ ਬਾਕੀਆਂ ਥਾਵਾਂ ਤੋਂ ਆਏ ਸਨ ਉਹ ਹਿਜਰਤ ਕਰਕੇ ਪੇਸ਼ਾਵਰ ਔਰ ਪਾਕਿਸਤਾਨ ਦੇ ਕੁਛ ਹਿੱਸਿਆਂ ਵਿੱਚ ਵੀ ਪਿਛਲੇ 6 ਮਹੀਨਿਆਂ ਵਿੱਚ ਚਲੇ ਗਏ ਨੇ। ਖਾਸ ਕਰਕੇ ਜਦੋਂ ਸਾਲ ਕੁ ਪਹਿਲਾਂ ਹਮਲਾ ਹੋਇਆ ਸੀ ਤੇ ਮੈਂਬਰ ਪਾਰਲੀਮੈਂਟ ਅਵਤਾਰ ਸਿੰਘ ਸਮੇਤ ਸਿੰਘ ਦੀ ਕਤਲੇਆਮ ਹੋਇਆ ਸੀ, ਉਸ ਤੋਂ ਬਾਅਦ ਕਾਫੀ ਸਿੱਖ ਜਿਹੜੇ ਨੇ ਉਹ ਪਾਕਿਸਤਾਨ ਵਿੱਚ ਵੀ ਚਲੇ ਗਏ। ਵਿੱਚ ਹੁਣ ਕਿਵੇਂ ਦੀ ਜਿਹੜੀ ਸਿਚੁਏਸ਼ਨ ਦੇਖਣ 'ਚ ਮਿਲ ਰਹੀ ਹੈ? ਇਸ ਵੇਲੇ ਜੋ ਹਾਲਾਤ ਨੇ ਉਹ ਇਹ ਨੇ ਕਿ ਤਕਰੀਬਨ ਜਿੰਨੇ ਲੋਕ ਰਹਿ ਗਏ ਨੇ ਉਹਨਾਂ ਵਿੱਚ ਵੀ ਬਹੁਤ ਸਾਰੇ ਨੇ ਜਿਹੜੇ ਬਾਹਰ ਨਿਕਲਣਾ ਚਾਹੁੰਦੇ ਨੇ ਜੀ। ਸਾਂਝੇ ਤੌਰ 'ਤੇ ਸਾਰਿਆਂ ਦੀ ਰਾਏ ਇਹ ਹੈ ਕਿ ਸਾਨੂੰ ਕਾਬੁਲ ਤੋਂ ਕੱਢੋ। ਗੁਰਦੁਆਰਾ ਕਰਤਾ ਪ੍ਰਧਾਨ ਕਰਤਾ ਕਰਤਾਪੁਰਖ ਦੇ ਪ੍ਰਧਾਨ ਸਾਹਿਬ ਨੇ, ਗੁਰਨਾਮ ਸਿੰਘ ਨੇ ਵੀ ਬਿਆਨ ਦਿੱਤਾ ਜੀ, ਚਰਨ ਸਿੰਘ ਹੋਰਾਂ ਨੇ ਵੀ ਬਿਆਨ ਦਿੱਤਾ, ਹੋਰ ਲੋਕਲ ਜਿਹਨਾਂ ਜਿਹਨਾਂ ਦੀ ਵੀ ਫੇਸਬੁੱਕ ਰਾਹੀਂ ਉਹਨਾਂ ਸਾਰਿਆਂ ਨੇ ਬਿਆਨ ਦਿੱਤਾ ਕਿ ਸਾਨੂੰ ਇੱਥੋਂ ਕੱਢੋ ਜੀ। ਲੇਕਿਨ ਸਤਿਗੁਰ ਦਾ ਭਾਣਾ ਕਿ ਜੋ ਅੱਜ ਸੰਸਾਰ ਦੇ ਹਾਲਾਤ ਬਣੇ ਹੋਏ ਨੇ ਉੱਥੋਂ ਉਹਨਾਂ ਨੂੰ ਕੱਢਣਾ ਵੀ ਜਿਹੜਾ ਹੈਗਾ ਉਹ ਬਹੁਤ ਮੁਸ਼ਕਲ ਹੋਇਆ ਪਿਆ ਜੀ। ਸੋ ਮੇਰੀ ਜਿਹੜੀ ਜਾਣਕਾਰੀ ਹੈ ਉਹ ਇਹ ਵੇ ਕਿ ਹੁਣ ਤਕਰੀਬਨ ਉਹ 2 ਹਿੱਸਿਆਂ ਵਿੱਚ ਵੰਡੇ ਹੋਏ ਨੇ। ਕੁਛ ਜਿਹੜੇ ਨੇ ਉਹਨਾਂ ਨੂੰ ਸਮਾਂ ਲੱਗਣਾ ਉੱਥੋਂ ਨਿਕਲਦਿਆਂ ਆਪਣੇ ਕੰਮ ਕਾਜ ਸਮੇਟਣ ਨੂੰ, ਕੁਛ ਜਿਹੜਾ ਬਹੁਤ ਅੱਤ ਗਰੀਬ ਤਬਕਾ ਉਹਨਾਂ ਨੇ ਇੰਡੀਕੇਸ਼ਨ ਦੇ ਦਿੱਤੀ ਹੈ ਕਿ ਚਾਹੇ ਸਾਨੂੰ 2 ਦਿਨਾਂ ਦੇ ਵਿੱਚ ਚਾਹੇ 4 ਦਿਨਾਂ ਦੇ ਵਿੱਚ ਇੱਥੋਂ ਕੱਢ ਦਿਓ, ਅਸੀਂ ਮਤਲਬ ਨਿਕਲਣ ਨੂੰ ਤਿਆਰ ਹਾਂ ਜੀ। ਤੇ ਮੇਰੀ ਜਾਣਕਾਰੀ ਇਹ ਹੈਗੀ ਹੈ ਕਿ ਉਹ ਕੋਸ਼ਿਸ਼ ਕਰ ਰਹੇ ਨੇ, ਅਮਰੀਕਾ, ਕੈਨੇਡਾ, ਇੰਗਲੈਂਡ, ਇਹਨਾਂ ਸਾਰੀਆਂ ਥਾਵਾਂ ਤੇ ਬਹੁਤ ਸਾਰੀ ਵੱਡੀ ਗਿਣਤੀ ਵਿੱਚ ਅਫਗਾਨੀ ਸਿੱਖ ਗਏ ਨੇ ਜੀ। ਪ੍ਰੋਫੈਸਰ ਸਾਹਿਬ, ਇਹ ਗੱਲ ਦੇਖੀਏ ਵੀ ਇਸ ਹਮਲੇ ਤੋਂ ਬਾਅਦ ਹੀ ਇਹ ਸਥਿਤੀ ਬਣੀ ਜਾਂ ਉਹ ਜਾਣਾ ਚਾਹ ਰਹੇ ਨੇ ਜਾਂ ਪਿਛਲੇ 20 ਸਾਲਾਂ ਤੋਂ ਹੌਲੀ ਹੌਲੀ ਜਿਹੜੀ ਉਹ ਘਟਦੀ ਜਾ ਰਹੀ ਹੈ, ਕੀ ਜਿਹੜੀਆਂ ਉੱਥੇ ਦੀਆਂ ਸਰਕਾਰਾਂ ਨੇ ਉਹ ਇਸ ਪ੍ਰਬੰਧ ਦੇ ਵਿੱਚ ਕੋਈ ਖਾਸ ਕਦਮ ਨਹੀਂ ਚੁੱਕ ਰਹੀਆਂ? ਉੱਥੇ ਦੀ ਸਰਕਾਰ ਦੀ ਆਪਣੀ ਹੋਂਦ ਹੀ ਜਿਹੜੀ ਹੈਗੀ ਹੈ ਉਹ ਤਕਰੀਬਨ ਖਤਰੇ ਵਿੱਚ ਹੈ, ਹੈ ਨਾ ਜੀ। ਮਤਲਬ ਜਿਸ ਤਰ੍ਹਾਂ ਹੁਣ ਦੇਖਿਆ ਜਾਵੇ ਕਿ ਅਮਰੀਕਾ ਨੇ ਜਦੋਂ ਤਾਲਿਬਾਨ ਨਾਲ ਸਮਝੌਤਾ ਕੀਤਾ ਕਿ ਬਈ ਅਸੀਂ ਆਪਣੀ ਫੌਜ ਉੱਥੋਂ ਵਾਪਸ ਬੁਲਾ ਲਾਂਗੇ ਜੀ ਔਰ ਹੌਲੀ ਹੌਲੀ ਜਿਹੜਾ ਉਹ ਅਥਾਰਟੀ ਦਾ ਤਬਾਦਲਾ ਕਰਾਂਗੇ, ਤੇ ਉਹ ਕੁਛ ਹਿੱਸਿਆਂ ਨੂੰ ਉੱਥੋਂ ਇਹ ਗੱਲ ਪਸੰਦ ਨਹੀਂ ਸੀ ਜੀ। ਤੇ ਉਹ ਉੱਥੇ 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 ਕ੍ਰਾਈਸਿਸ ਹੈਗਾ ਆਪਣਾ ਪੋਲੀਟੀਕਲ ਪਾਵਰ ਦਾ, ਉਹਨਾਂ ਦਾ ਆਪਣਾ ਕ੍ਰਾਈਸਿਸ ਹੈ ਤੇ ਉਹਦੇ ਵਿੱਚ ਜਿਹੜੇ ਸਾਡੀਆਂ ਵਰਗੀਆਂ ਕੌਮਾਂ ਨੇ ਜਿਹੜੀਆਂ ਵਿਜ਼ੀਬਲ ਕੌਮਾਂ ਨੇ ਉਹ ਸੌਫਟ ਟਾਰਗੇਟ ਬਣ ਜਾਂਦੀਆਂ, ਤੇ ਇਸ ਕਰਕੇ ਕਿਸੇ ਵੀ ਅਜਿਹੇ ਤਬਕੇ ਨੂੰ ਜਿਹੜਾ ਕਿ ਸਰਕਾਰ ਨੂੰ ਕੋਈ ਆਪਣੀ ਗੱਲ ਪਹੁੰਚਾਉਣਾ ਚਾਹੁੰਦਾ ਵੀ ਅਸੀਂ ਜਿਉਂਦੇ ਹੈਗੇ ਹਾਂ, ਉਹ ਸਿੱਖਾਂ ਨੂੰ ਮਾਰ ਕੇ ਹੋਰ ਜਿਹੜੇ ਮੁਸਲਮਾਨ ਉਹਨਾਂ ਨਾਲ ਸਹਿਮਤ ਨਹੀਂ ਨੇ ਉਹਨਾਂ ਨੂੰ ਮਾਰ ਕੇ ਵੀ ਆਪਣੀ ਗੱਲ ਨੂੰ ਜਿਹੜਾ ਹੈਗਾ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ, ਔਰ ਉਸ ਵਿੱਚ ਸਿੱਖ ਜਿਹੜੇ ਨੇ ਉਹ ਲਗਾਤਾਰ ਮਤਲਬ ਪਿਛਲੇ 20 ਸਾਲਾਂ ਵਿੱਚ ਸਮੇਂ ਸਮੇਂ ਤੇ ਟਾਰਗੇਟ ਬਣਦੇ ਆ ਰਹੇ ਨੇ, ਕੋਈ ਇਕੱਲਾ ਦੁਕੱਲਾ, ਕੋਈ ਇਕੱਠਿਆਂ, ਹੈ ਨਾ। ਅੱਛਾ, ਆਪਾਂ ਇਹ ਗੱਲ ਦੇਖਦੇ ਹਾਂ ਪ੍ਰੋਫੈਸਰ ਸਾਹਿਬ ਵੀ ਸਿੱਖ ਇਸ ਟਾਈਮ ਵਰਲਡ ਪੋਲੀਟਿਕਸ ਦੇ ਵਿੱਚ ਪਹਿਲਾਂ ਨਾਲੋਂ ਵੱਧ ਜ਼ਿਆਦਾ ਪ੍ਰਭਾਵ ਰੱਖ ਰਹੇ ਨੇ,
डिप्लोमैटिक तौर पर उन्हां दी कैनेडा अमेरिका के जिहड़े मुल्क ने उन्हां ते ज़्यादा पकड़ जिहड़ी पहलां नालों बनी है उन्हां वल्लों कोई इहो जिहा दबाव कोई स्ट्रैटेजी होवे जिहदे नाल अफगानिस्तान दे विच सिख ने जिहड़े ओह सुरक्षित रह सकन। पिछले चार सालां तों कैनेडा दे सिखां वल्लों विशेष करके मनमीत सिंह भुल्लर फाउंडेशन वालों अते वर्ल्ड सिख ऑर्गेनाइजेशन वालों जी अपनी सरकुना दी उत्ते दी कनेडा दी सरकार नाल मिलके बकायदा कोशिश कीतियां जा रही ने कि डॉक्यूमेंटेशन पूरे करके एक परिवारां नूं जिहड़ा है कनेडा लैके जाया जाए जी। और उन्होंने हालांकि हुण तक सिर्फ वो 15 परिवार लैके जा चुके ने लेकिन मेरी जानकारी यह हैगी है कि बहुत सारे परिवारों के होर कागजात जिहड़े ने वो कनेडा सरकार के कोल पए होए ने मंजूरी दे लई जी। और लेकिन ये सरकारां दा काम स्लो हुंदा इन्ना सौखा हुंदा नहीं। डॉक्यूमेंटेशन चाहीदी है UNHCR दी अप्रूवल चाहीदी है उस सारे विच ये सारा काफी डिले हो रहा। अच्छा भारत दे विच भी कई वड्डी गिनती दे विच अफगानिस्तान तो सिख ने जिहड़े इत्थे आए ने ते वड्डी गिनती दिल्ली दे विच रहिंदे ने हुण भी अकाली दल तो यह बयान आया भी सानू कोशिश करनी चाहिए है भारत सरकार नू भी उत्थों दी सिखां नू भारत लिआंदा जावे इस नू तुसीं किवें देखदे हो? देखो मेरा इहदे विच बड़ा स्पष्ट कहना है जी कि वख-वख जथेबंदियां वख-वख लिखारी अपनी अपनी राय दे रहे ने जी कि उत्थे दे सिखां नू की करना चाहिए जी। मैं समझना वा कि इस समुचे हालात विच उत्थे दा सिख आप की फैसला करदा है वो सब तो ज्यादा मैनू लगदा जरूरी है सानू समझण जी। और अज दी गल आपां करिए 400-500 सिख रह गया उहनां चों अद्धे सिख आना चाहुंदे ने चाहे वो कनेडा लै जावे चाहे वो इंडिया लै जावे। मतलब आउण वाले समें दे विच अफगानिस्तान दे विच सिखां दा भविख है वो खत्म होण जा रहा है? हाँ कोई शक नहीं कोई शक नहीं कि अज जिहड़ा 400-500 हैगा मेरी मैं मुतबिका जानकारी तुहानू दे रहा वा स्पष्ट तौर ते भी कोई 200 सिखां दा जिहड़ा हैगा ओ कागज़ कल जिहड़ा हिंदुस्तान दा सफीर है जी अफगानिस्तान विच काबुल दे विच उहनू अर्जी दित्ती जाण दी संभावना हैगी है जी कि भई जे तुसी सानू लिया सको लॉकडाउन दे बावजूद भी जे तुसी सानू दिल्ली लैके जाओ जी ते असी जान नू प्यार आ ए सिख कौम लई मैनू लगदा ए बड़ी परिवार जिन्हां दे जी जिहड़े ने ओ मारे गए ने ਇਹ ਸਿੱਖ ਕੌਮ ਦੇ ਲਈ ਬਹੁਤ ਹੀ ਚੰਗੀ ਗੱਲ ਨਹੀਂ ਵੀ ਇੱਕ ਖਿੱਤੇ ਦੇ ਵਿੱਚ ਉਹਨਾਂ ਦਾ ਜਿਹੜਾ ਖਾਤਮਾ ਹੋਣ ਜਾ ਰਿਹਾ। ਜਗਮੋਹਨ ਜੀ ਇੱਕ ਅਖੀਰਲਾ ਸਵਾਲ ਵੀ ਮੁਸਲਮਾਨਾਂ ਦੇ ਪ੍ਰਤੀ ਜਿਹੜੀ ਸਿੱਖਾਂ ਦੀ ਅੱਜ ਕੱਲ੍ਹ ਸਹਾਨੁਭੂਤੀ ਹੈ ਜਿਹੜੀ ਸਨੇਹ ਹੈ ਉਹ ਵਾਧੂ ਦੇਖਣ 'ਚ ਮਿਲਦਾ ਹੈ ਜਿੱਥੇ ਵੀ ਉਹਨਾਂ ਨੂੰ ਦਿੱਕਤ ਆਈ ਹੈ ਸਿੱਖ ਉਹਨਾਂ ਦੇ ਨਾਲ ਮੋਢੇ ਲਾ ਕੇ ਖੜੇ ਨੇ। ਇਸਲਾਮਿਕ ਵਰਲਡ ਦਾ ਮੁਸਲਿਮ ਵਰਲਡ ਦਾ ਇਹਦੇ ਉੱਤੇ ਕੀ ਪ੍ਰਤੀਕਰਮ ਆਇਆ ਹੈ ਕੀ ਰਵੱਈਆ ਉਹਨਾਂ ਦਾ? ਜਿਹੜੇ ਪਰਿਵਾਰ ਮਾਰੇ ਗਏ ਨੇ ਉਹਨਾਂ ਦੇ ਜਿਹੜੇ ਬਾਕੀ ਪਰਿਵਾਰ ਨੇ ਜੀਆਂ ਨੇ ਬਹੁਤ ਸਪਸ਼ਟ ਤੌਰ ਤੇ ਕਿਹਾ ਹੈ ਕਿ ਸਮੁੱਚੇ ਅਫਗਾਨਿਸਤਾਨ ਵਿੱਚ ਫੇਸਬੁੱਕ ਪੇਜਿਸ ਦੇ ਉੱਤੇ ਮੁਸਲਮਾਨਾਂ ਨੇ ਪਸ਼ਤੋ ਵਿੱਚ ਉਰਦੂ ਵਿੱਚ ਫਾਰਸੀ ਵਿੱਚ ਸਿੱਖਾਂ ਨਾਲ ਪੂਰੀ ਹਮਦਰਦੀ ਜਤਾਈ ਹੈ ਔਰ ਸਾਨੂੰ ਬਿਲਕੁਲ ਪਰਵਾਹ ਕਰਨੀ ਨਹੀਂ ਚਾਹੀਦੀ ਜੀ ਕਿ ਕੋਈ ਕੱਟੜਵਾਦੀ ਕੀ ਕਹਿੰਦਾ ਹੈ। ਅਜਿਹੇ ਸਮੇਂ ਵਿੱਚ ਮੁਸਲਿਮ ਜਗਤ ਨੇ ਜਿਹੜਾ ਹੈ ਉਹ ਪੂਰੇ ਜ਼ੋਰ ਨਾਲ ਸਿੱਖਾਂ ਦੀ ਹਮਾਇਤ ਕੀਤੀ ਹੈ। ਜਾਮੀਆਂ ਟੀਚਰਸ ਯੂਨੀਅਨ ਨੇ ਕੀਤੀ ਹੈ ਆਰਗੇਨਾਈਜੇਸ਼ਨ ਆਫ ਮਤਲਬ ਉਹ ਜਿਹੜਾ ਇਸਲਾਮਿਕ ਵਰਲਡ ਹੈ ਮੁਸਲਿਮ ਵਰਲਡ ਹੈ ਉਹ ਇਸ ਹਮਲੇ ਦੇ ਖਿਲਾਫ ਹੈਗਾ। ਬਿਲਕੁਲ ਮੁਸਲਿਮ ਵਰਲਡ ਇਸ ਹਮਲੇ ਦੇ ਖਿਲਾਫ ਹੈਗਾ ਜੀ ਤੇ ਇਹ ਇਹ ਇੱਕ ਅੱਛੀ ਗੱਲ ਹੈਗੀ ਹੈ ਕਿ ਉਹਨਾਂ ਨੇ ਮਤਲਬ ਖੁੱਲ ਕੇ ਆ ਕੇ ਜੀ ਜਾਤੀ ਉਹ ਸਾਹਮਣੇ ਆਏ ਨੇ ਉਹ ਸਿੱਖਾਂ ਨਾਲ ਉਹਨਾਂ ਨੇ ਆਪਣੀ ਜਿਹੜੀ ਸਹਾਨੁਭੂਤੀ ਹੈ ਉਹ ਸਾਹਮਣੇ ਰੱਖੀ ਹੈ ਜੀ। ਜਗਮੋਹਨ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਸਾਡੇ ਨਾਲ ਆਪਣੇ ਵਿਚਾਰ ਜਿਹੜੇ ਸਾਂਝੇ ਰੱਖੇ ਅਤੇ ਖਾਸ ਤੌਰ 'ਤੇ ਜਿਹੜੇ ਕਾਬੁਲ ਦੇ ਸਿੱਖ ਨੇ ਉਹ ਇਸ ਸਮੇਂ ਕੀ ਸੋਚ ਰਹੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਹੜੇ ਸਟੈਪ ਲੈਣਾ ਚਾਹ ਰਹੇ ਨੇ ਕਿਹੜੇ ਰਾਹ ਅਖਤਿਆਰ ਕਰਨ ਜਾ ਰਹੇ ਨੇ ਉਹ ਜਗਮੋਹਨ ਸਿੰਘ ਜੀ ਨੇ ਸਾਨੂੰ ਸਾਫ਼ ਕਰ ਦਿੱਤਾ ਹੈ ਵੀ ਅਫਗਾਨਿਸਤਾਨ ਦੇ ਵਿੱਚੋਂ ਸਿੱਖਾਂ ਦਾ ਭਵਿੱਖ ਹੈ ਜਿਹੜਾ ਉਹ ਖਤਮ ਹੋਣ ਜਾ ਰਿਹਾ। ਇਹ ਇੱਕ ਬੜੀ ਸ਼ਰਮਨਾਕ ਗੱਲ ਹੈਗੀ ਹੈ
ਉਦੋਂ ਜਦੋਂ ਸਿੱਖ ਕੌਮ ਇਸ ਗੱਲ ਦਾ ਝੰਡਾ ਚੱਕਦੀ ਹੈ ਕਿ ਅਸੀਂ ਪੂਰੀ ਦੁਨੀਆ ਦੇ ਵਿੱਚ ਆਪਣੀ ਜਿਹੜੀ ਪੈਠ ਹੈ ਇਸ ਸਮੇਂ ਜਮਾਈ ਹੋਈ ਹੈ, ਕੋਈ ਸ਼ੱਕ ਵੀ ਨਹੀਂ ਵੀ ਸੇਵਾ ਦੇ ਪੱਧਰ ਦੇ ਉੱਤੇ ਹਿਊਮੈਨਿਟੀ ਦੇ ਹਰੇਕ ਕੰਮ ਦੇ ਉੱਤੇ ਸਿੱਖਾਂ ਨੇ ਵੱਧ ਚੜ੍ਹ ਕੇ ਆਪਣਾ ਜਿਹੜਾ ਹਿੱਸਾ ਪਾਇਆ, ਪਰ ਅਫਗਾਨਿਸਤਾਨ ਦੇ ਵਿੱਚ ਜਿਹੜਾ ਸਿੱਖਾਂ ਦਾ ਖਾਤਮਾ ਹੋਣ ਜਾ ਰਿਹਾ ਹੈ, ਇੱਕ ਬੜੀ ਸ਼ਰਮਨਾਕ ਗੱਲ ਹੈ। ਭਾਵੇਂ ਕਿ ਮੁਸਲਿਮ ਵਰਲਡ ਇਸ ਦੇ ਹੱਕ ਦੇ ਵਿੱਚ ਨਹੀਂ ਹੈਗਾ ਜਿਹੜਾ ਹਮਲਾ ਹੋਇਆ, ਪਰ ਉਸਦੇ ਨਾਲ ਸਾਨੂੰ ਸਿੱਖਾਂ ਨੂੰ ਇਸ ਨੂੰ ਕੋਈ ਲਾਹਾ ਨਹੀਂ ਮਿਲਣਾ ਅਫਗਾਨਿਸਤਾਨ ਦੇ ਵਿੱਚ, ਉਹਨਾਂ ਨੂੰ ਉੱਥੋਂ ਆਖਿਰਕਾਰ ਜਾਣਾ ਹੀ ਪੈਣਾ। ਇਸ ਦੇ ਨਾਲ ਹੀ ਆਪਾਂ ਜੁੜੀ ਇੱਕ ਹੋਰ ਗੱਲ ਕਰਦੇ ਹਾਂ, ਜਿੱਥੇ ਆਪਾਂ ਦੇਖਦੇ ਹਾਂ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਉਹਦੀ ਸਾਰਥਕਤਾ ਦੇ ਉੱਤੇ ਬੜੇ ਸਵਾਲ ਉੱਠਦੇ ਨੇ ਵੀ ਉਹਦੇ ਵਿੱਚ ਕੋਈ ਇਹੋ ਜਿਹਾ ਠੋਸ ਕੰਮ ਹੈ ਜਿਹੜਾ ਜਿਹਦਾ ਕੋਈ ਚੰਗਾ ਰਿਜ਼ਲਟ ਨਿਕਲ ਸਕੇ, ਉਹ ਸਾਡੇ ਸਾਹਮਣੇ ਨਹੀਂ ਆਉਂਦਾ। ਪਰ ਜਦੋਂ ਅਸੀਂ ਦੇਖਦੇ ਹਾਂ, ਇੱਕ ਆਪਾਂ ਗੱਲ ਵੀ ਕਰਾਂਗੇ ਉਹਨਾਂ ਨਾਲ, ਪ੍ਰੋਫੈਸਰ ਹਰਭਜਨ ਸਿੰਘ ਜੀ ਉਹਨਾਂ ਨਾਲ, ਹਾਂਜੀ ਉਹਨਾਂ ਨਾਲ ਗੱਲ ਵੀ ਕਰਾਂਗੇ ਅਸੀਂ ਕਿ ਉਹਨਾਂ ਨੇ ਕਿਵੇਂ ਵੱਖ ਵੱਖ ਦੁਨੀਆ ਦੇ ਵਿੱਚ ਸੰਸਥਾਵਾਂ ਨੇ ਜਿਹੜੀਆਂ ਉਹ ਅਫਗਾਨਿਸਤਾਨ ਦੇ ਸਿੱਖਾਂ ਪ੍ਰਤੀ ਸਨੇਹ ਰੱਖ ਰਹੀਆਂ ਨੇ, ਕਿਸੇ ਨਾ ਕਿਸੇ ਪੱਧਰ ਦੇ ਉੱਤੇ ਆਪਣੀ ਸੇਵਾ ਹੈ ਜਿਹੜੀ ਉਹ ਉਹਨਾਂ ਨੂੰ ਮੁਹੱਈਆ ਕਰਵਾ ਰਹੀਆਂ ਨੇ। ਅਤੇ ਇਸੇ ਦੇ ਚੱਲਦਿਆਂ ਪਟਿਆਲੇ ਦੇ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਵਟਸਐਪ ਗਰੁੱਪ 'ਤੇ ਜਿਹੜਾ ਕਿ ਸਿੱਖ ਸੰਵਾਦ ਦੇ ਨਾਂ 'ਤੇ ਇੱਕ ਵਟਸਐਪ ਗਰੁੱਪ ਬਣਿਆ ਹੋਇਆ ਜਿਹਦੇ ਵਿੱਚ ਖਾਸ ਤੌਰ 'ਤੇ ਪ੍ਰੋਫੈਸਰ ਸ਼੍ਰੇਣੀ ਦੇ ਬੰਦੇ ਸ਼ਾਮਲ ਨੇ, ਉਹਨਾਂ ਨੇ ਇਸ ਪ੍ਰਤੀ ਇੱਕ ਵੱਡਾ ਹਮਲਾ ਜਿਹੜਾ ਮਾਰਿਆ ਅਤੇ ਉਹਨਾਂ ਨੇ ਇੱਕ ਵੱਡੀ ਰਕਮ ਸਿਰਫ ਵਟਸਐਪ 'ਤੇ ਹੀ ਇਕੱਠੀ ਕਰ ਦਿੱਤੀ ਤਾਂ ਜੋ ਇਹ ਅਫਗਾਨਿਸਤਾਨ ਦੇ ਜਿਹੜੇ ਸਿੱਖਾਂ ਨੂੰ ਉੱਥੇ ਹਾਨੀ ਹੋਈ ਹੈ, ਨੁਕਸਾਨ ਹੋਇਆ, ਉਹਨਾਂ ਤੱਕ ਉਹ ਪਹੁੰਚਦੀ ਕਰ ਦੇਣ। ਆਪਾਂ ਗੱਲ ਕਰਦੇ ਹਾਂ ਇਸੇ ਗਰੁੱਪ ਦੇ ਜਿਹੜੇ ਕਰਤਾ ਨੇ, ਜਿਹੜੇ ਸਰਪ੍ਰਸਤ ਨੇ, ਪ੍ਰੋਫੈਸਰ ਹਰਭਜਨ ਸਿੰਘ ਜੀ ਨਾਲ। ਤੁਹਾਡਾ ਸਵਾਗਤ ਹੈ ਪ੍ਰੋਫੈਸਰ ਹਰਭਜਨ ਸਿੰਘ ਜੀ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਜਾਣਦੇ ਹਾਂ ਕਿ ਅਫਗਾਨਿਸਤਾਨ ਦੇ ਵਿੱਚ ਸਿੱਖਾਂ ਉੱਤੇ ਵੱਡਾ ਹਮਲਾ ਹੋਇਆ ਜਿਹੜਾ ਕਿ ਬੜਾ ਦਰਦਨਾਕ ਹੈ, ਅਤੇ ਹੁਣੇ ਸਾਡੇ ਪਿਛਲੇ ਕਾਲਰ ਨੇ ਜਿਹੜੇ ਉਹਨਾਂ ਨਾਲ ਗੱਲ ਹੋ ਰਹੀ ਸੀ ਤਾਂ ਉਹ ਕਹਿ ਰਹੇ ਸੀ ਅਫਗਾਨਿਸਤਾਨ ਦੇ ਵਿੱਚੋਂ ਸਿੱਖਾਂ ਦਾ ਭਵਿੱਖ ਹੈ ਜਿਹੜਾ ਉਹ ਖਤਮ ਹੋਣ ਜਾ ਰਿਹਾ, ਅਤੇ ਤੁਸੀਂ ਉਹਨਾਂ ਲੋਕਾਂ ਪ੍ਰਤੀ ਇੱਕ ਸਨੇਹ ਪ੍ਰਗਟ ਕਰਨ ਲਈ, ਉਹਨਾਂ ਦੇ ਨਾਲ ਆਪਣਾ ਸਾਥ ਪ੍ਰਗਟ ਕਰਨ ਲਈ ਤੁਸੀਂ ਉਹਨਾਂ ਲਈ ਇੱਕ ਰਕਮ ਦੀ ਸ਼ੁਰੂਆਤ ਕੀਤੀ ਸੀ ਡੋਨੇਸ਼ਨ ਦੀ, ਤਾਂ ਉਹਦੇ ਬਾਰੇ ਸਾਨੂੰ ਦੱਸੋ ਵੀ ਉਹ ਤੁਹਾਨੂੰ ਕਿਵੇਂ ਲੱਗਿਆ ਵੀ ਉਹ ਸ਼ੁਰੂ ਕਰਨੀ ਚਾਹੀਦੀ ਹੈ, ਅਤੇ ਹੁਣ ਤੱਕ ਕਿੰਨੀ ਰਕਮ ਤੁਸੀਂ ਉਹਦੇ ਵਿੱਚ ਇਕੱਤਰ ਕਰ ਚੁੱਕੇ ਹੋ? ਦੇਖੋ, ਅਸੀਂ ਸਾਡਾ ਸਿੱਖ ਸੰਵਾਦ ਨਾਮ ਦਾ ਗਰੁੱਪ ਹੈ ਜਿਹੜਾ ਕਿ ਸਿਰਫ ਸਿੱਖ ਧਰਮ ਦੇ ਸੰਬੰਧ ਵਿੱਚ ਅਸੀਂ ਇੰਟੈਲੈਕਚੁਅਲ ਗੱਲਾਂ ਕਰਨ ਵਾਸਤੇ ਅਸੀਂ ਫੋਰਮ ਕੀਤਾ ਸੀ ਜੀ। ਜਦੋਂ ਅਫਗਾਨਿਸਤਾਨ ਵਾਲੀ ਘਟਨਾ ਹੋਈ ਤਾਂ ਉਸ ਵੇਲੇ ਬਹੁਤ ਅਫਸੋਸ ਸਾਰਿਆਂ ਨੂੰ ਹੋਇਆ। ਉਸ ਵਿੱਚੋਂ ਹੀ ਮੈਂ ਇੱਕ ਸੁਝਾਅ ਦਿੱਤਾ ਕਿ ਅਗਰ ਕੋਈ ਅੱਗੇ ਪਹੁੰਚਾ ਸਕੇ ਰਕਮ, ਸਰ ਮੈਨੂੰ ਪਤਾ ਨਹੀਂ ਅਫਗਾਨਿਸਤਾਨ ਕਿਵੇਂ ਪਹੁੰਚੇਗੀ, ਤਾਂ 10,000 ਰੁਪਇਆ ਮੈਂ, 10,000 ਰੁਪਇਆ ਮੇਰੀ ਵਾਈਫ, 10,000 ਮੇਰੀ ਡਾਕਟਰ ਜਿਹੜੀ ਹੈ। ਪ੍ਰੋਫੈਸਰ ਸਾਹਿਬ ਕਿੰਨੇ ਟੋਟਲ ਮੈਂਬਰ ਹੈਗੇ ਨੇ ਤੁਹਾਡੇ ਗਰੁੱਪ ਦੇ ਵਿੱਚ? ਹਾਂਜੀ, ਟੋਟਲ ਕਿੰਨੇ ਮੈਂਬਰ ਨੇ ਤੁਹਾਡੇ ਗਰੁੱਪ ਦੇ ਵਿੱਚ? 256-57। ਤੇ ਹੁਣ ਤੱਕ ਕਿੰਨੀ ਰਕਮ ਹੈ ਜਿਹੜੀ ਤੁਸੀਂ ਇਕੱਤਰ ਕਰ ਚੁੱਕੇ ਹੋ? ਅਸੀਂ ਤਕਰੀਬਨ ਸਮਝੋ 2.5 ਲੱਖ ਇਕੱਤਰ ਕਰ ਚੁੱਕੇ ਹਾਂ। ਅੱਛਾ ਜੀ। ਇਸ ਤੋਂ ਇਲਾਵਾ ਸਰਦਾਰ ਹਰਕਿੰਦਰ ਸਿੰਘ ਜੀ ਨੇ, ਉਹਨਾਂ ਨੇ ਕਿਹਾ ਕਿ ਮੈਂ ਅਗਰ ਅਫਗਾਨਿਸਤਾਨ ਤੋਂ ਸਿੱਖ ਆਉਂਦੇ ਨੇ ਹਿੰਦੁਸਤਾਨ 'ਚ ਜੀ, ਤਾਂ 8 ਏਕੜ ਜ਼ਮੀਨ ਡੋਨੇਟ ਕਰ ਸਕਦਾ ਹਾਂ। ਅੱਛਾ ਜੀ। ਤੇ ਇਸੇ ਤਰ੍ਹਾਂ ਪੰਨੂ ਸਾਹਿਬ ਦੇ ਮਿੱਤਰ ਨੇ, ਉਹਨਾਂ ਨੇ ਕਿਹਾ ਕਿ ਮੈਂ ਜਿਤਨੇ ਬੱਚੇ ਕਹੋਗੇ ਅਡੋਪਟ ਕਰ ਲਵਾਂਗਾ। ਉਹਨਾਂ ਦੇ ਕੋਲ ਉਹ ਪਹਿਲਾਂ ਬਿਰਧ ਆਸ਼ਰਮ ਤੇ ਯਤੀਮ ਬੱਚਿਆਂ ਦੀ ਪਾਲਣਾ ਦਾ ਕੰਮ ਬਹੁਤ ਚੰਗੇ ਤਰੀਕੇ ਨਾਲ ਕਰ ਰਹੇ ਨੇ। ਬਾਕੀ ਸਾਡੇ ਮੈਂਬਰ ਜਿਹੜੇ ਨੇ ਸਾਰੇ, ਅਜੇ ਸਾਡੇ ਕੋਲ ਡੋਨੇਸ਼ਨ ਜਿਹੜੀ ਹੈ ਥੋੜੀ ਬਹੁਤ ਹੋਰ ਆਏਗੀ ਸਾਰੇ ਮੈਂਬਰਾਂ ਦੀ, ਤੁਹਾਨੂੰ ਉਮੀਦ ਹੈ ਵੀ ਹਜੇ ਜਿਹੜੀ ਡੋਨੇਸ਼ਨ ਹੈ ਉਹ ਹੋਰ ਵੱਧ ਸਕਦੀ ਹੈਗੀ ਹੈ। ਤੇ ਇਸ ਤੋਂ ਇਲਾਵਾ ਸਾਡੇ ਕੋਲ ਮੇਰੀ ਗੱਲ ਸ਼੍ਰੀਮਾਨ ਸੰਤ ਪ੍ਰਦੀਪ ਸਿੰਘ ਜੀ ਬਦਰੀ ਕਲਾਂ ਵਾਲਿਆਂ ਨਾਲ ਹੋਈ ਸੀ ਜੀ, ਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਠੀਕ ਤਰੀਕੇ ਨਾਲ ਠੀਕ ਰਕਮ ਜਿਹੜੀ ਹੈ ਭੇਜਾਂਗੇ ਜੀ। ਤੋ ਇਸ ਤਰ੍ਹਾਂ ਉਹਨਾਂ ਦਾ ਸਹਿਯੋਗ ਵੀ ਜਿਹੜਾ, ਉਹਨਾਂ ਦੀ ਸਹਿਯੋਗ ਕਿ ਉਹਨਾਂ ਦੀ ਸਰਪ੍ਰਸਤੀ ਵਿੱਚ ਹੀ ਅਸੀਂ ਜਿਤਨੇ ਵੱਧ ਤੋਂ ਵੱਧ ਮਾਇਆ ਹੋ ਸਕੀ ਆਪਣੇ ਰਿਸੋਰਸੇ ਤੋਂ ਭੇਜਾਂਗੇ ਜੀ। ਪ੍ਰੋਫੈਸਰ ਸਾਹਿਬ, ਅਸੀਂ ਗਲੋਬਲ ਪੰਜਾਬ ਟੀਵੀ ਅਦਾਰੇ ਵੱਲੋਂ ਤੁਹਾਡੀ ਇਸ ਕਾਰਜ ਦੀ ਸ਼ਲਾਘਾ ਕਰਦੇ ਹਾਂ ਅਤੇ ਤੁਹਾਨੂੰ ਅੱਗੇ ਲਈ ਵੀ ਜਿਹੜੀਆਂ ਸ਼ੁਭਕਾਮਨਾਵਾਂ ਦਿੰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਥੈਂਕ ਯੂ ਸਰ ਜੀ। ਸੋ ਇਹ ਸੀ ਪ੍ਰੋਫੈਸਰ ਹਰਭਜਨ ਸਿੰਘ ਜੀ, ਜਿਨ੍ਹਾਂ ਨੇ ਇੱਕ ਵਟਸਐਪ ਗਰੁੱਪ ਦੇ ਜ਼ਰੀਏ ਅਫਗਾਨਿਸਤਾਨ ਦੇ ਵਿੱਚ ਸਿੱਖਾਂ ਲਈ 2.5 ਲੱਖ ਦੀ ਰਕਮ ਹੈ ਜਿਹੜੀ ਉਹ ਇਕੱਤਰ ਕਰ ਲਈ, ਅਤੇ ਇਸ ਦੇ ਨਾਲ ਹੀ ਹੋਰ ਕਈ ਸੇਵਾਵਾਂ ਲੋਕ ਉਹਨਾਂ ਨੂੰ ਦੇਣ ਲਈ ਰਾਜ਼ੀ ਨੇ। ਪਰ ਜਦੋਂ ਅਸੀਂ ਦੇਖੀਏ ਕਿ ਅਫਗਾਨਿਸਤਾਨ ਦੇ ਵਿੱਚੋਂ ਸਿੱਖ ਖਤਮ ਹੋਣ ਜਾ ਰਹੇ ਨੇ, ਉਹਨਾਂ ਦੀ ਆਪਾਂ ਇੱਥੇ ਮਦਦ ਕਰ ਰਹੇ ਹਾਂ, ਚੰਗੀ ਗੱਲ ਹੈ,
पर यह दोवें पासे की सिचुएशन है भी ये ना बहुत ही चंगी सिचुएशन है भी उत्थों सिख खत्म हो रहे हैं तो ये माड़ी भी नहीं कह सकते भी सिख जेड़े उन्हां दी सेवा लई तत्पर ने। दोस्तों जे आपां गल करिए सिखां दा इस होनी नाल 1947 तो ही वाह पैंदा रहा। 1947 दे विच वड्डी गिणती सिखां नूं अपने घर बार छड के किते होर जाके वसना पिया सी। यही कुछ 84 वेले भी होया जदों वड्डी गिणती दिल्ली दे विच कानपुर दे विच लोकां नूं अपने घर बार छड के पंजाब वल आउणा पिया। ਤਾਂ ਇਹ ਸਥਿਤੀ ਹੁਣ ਅਫਗਾਨਿਸਤਾਨ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਹੀ ਹੈ ਕਿ ਉਹਨਾਂ ਦਾ ਭਵਿੱਖ ਦੇ ਉੱਤੇ ਵੱਡਾ ਸਵਾਲ ਖੜਾ ਹੋ ਗਿਆ। ਇਹ ਸਥਿਤੀ ਕਦੋਂ ਤੱਕ ਚੱਲਦੀ ਰਹੇਗੀ, ਇਹਦੇ ਬਾਰੇ ਕੀ ਨੀਤੀ ਸਿੱਖ ਜਗਤ ਹੈ ਜਿਹੜਾ ਉਹ ਅਪਣਾ ਸਕਦਾ, ਸੇਵਾ ਦੀ ਜਿਹੜੀ ਉਹਦੀ ਭਾਵਨਾ ਹੈਗੀ ਆ ਉਹ ਬਹੁਤ ਚੰਗੀ ਹੈ ਪਰ ਖਾਸ ਤੌਰ 'ਤੇ ਉਹਨੂੰ ਨਾਲ ਇਹਦੇ ਕੋਈ ਡਿਪਲੋਮੈਟਿਕ ਪੱਧਰ ਦੇ ਉੱਤੇ ਆਪਣੀਆਂ ਨੀਤੀਆਂ ਵੀ ਅੱਗੇ ਲਿਆਉਣੀਆਂ ਚਾਹੀਦੀਆਂ ਨੇ ਤਾਂ ਜੋ ਜਿੱਥੇ ਕਿਤੇ ਵੀ ਸਿੱਖ ਬੈਠੇ ਨੇ ਉਹ अपना आरामदायक जीवन उत्थे बिता सकन। ते खास तौर पर जेडे इंसानियत लई सिख जगत जिउंदा हैगा वो इंसानियत की सेवा जिथे भी कोई सिख बैठा है वो कर सके। ते यही साडे ग्लोबल पंजाब टीवी दे अदारे की कामना है कि जिथे भी कोई सिख है वो उत्थे वसदा रहे ते वो मनुखता की भी सेवा करता रहे। तुसी देख रहे सी प्रोग्राम सिखर संवाद। अगले प्रोग्राम दे विच फिर नवा विषय लैके हाज़र होवांगे। यूट्यूब दे कमेंट बॉक्स दे विच तुसी अपनी राय अपने सवाल साडे नाल जरूर सांझे करियो। तद तक लई दिओ इजाज़त, सत श्री अकाल जी। हुण तुसी देख सकदे हो ग्लोबल पंजाब टीवी नूं। डाउनलोड करो साडी ऐप एंड्रॉयड जां iOS ते फ्री विच रोकू अते Amazon Fire TV ते जा एप्पल टीवी ते। नाल ही देख सकते हो लाइव स्ट्रीमिंग www.globalpunjabtv.com ते।